सियासत व्यापार धर्म ते फिल्म जगत दे नाल हुण कैनेडा ते अमेरिका दी हर वट्टी खबर दे लई हुणे डाउनलोड करो देश दी नंबर वन न्यूज ऐप दैनिक सवेरा टाइम। अज सुखपाल सिंह खैरा वल्लों यूएपीए एक्ट नूं लै श्री अकाल तख्त साहब विखे जथेदार साहब नूं एक मंग पत्र दिता गया जिस विच उन्हां ने इस यूएपीए एक्ट बारे विरोध दी गल आखी है, जिस दे चलदे अज इसे दा ही जवाब दिंदिया एमपी रवनीत बिट्टू वल्लों कहा गया कि सुखपाल सिंह खैरा जिन्हां कोल उस एक्ट बारे मदद लैण दी गल कर रहे ने उन्हां दे करके ही इस एक्ट दे तहत कई नौजवानां दे परचे होए ने, ते उस दे नाल ही एमपी रवनीत बिट्टू ने इत्थों तक कहा कि यह एक्ट एसजीपीसी दे जथेदार ते लागू होना चाहिदा है। ਇੱਕ ਬਿੱਟੂ ਜੀ ਆਪਣਾ ਸੁਖਪਾਲ ਖਹਿਰਾ ਜੀ ਗਏ ਨੇ ਇੱਕ ਲੜਕੇ ਦੀ ਸੁਸਾਇਡ ਨੂੰ ਲੈ ਕੇ ਸ਼ਿਕਾਇਤ ਕਰਨ ਜਥੇਦਾਰ ਸਾਹਿਬ ਕੋਲ, ਉਸ ਮੁੱਦੇ ਤੁਹਾਡੇ ਕੀ ਰਾਏ ਆ? ਮੈਂ ਸਮਝ ਗਿਆ ਤੁਹਾਡੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ। ਦੇਖੋ ਖਹਿਰਾ ਜੀ ਮੇਰੇ ਵੱਡੇ ਭਰਾ ਨੇ, ਉਹ ਹਮੇਸ਼ਾ ਲੋੜਵੰਦ ਦੀ ਲੜਾਈ ਲੜਦੇ ਆ, ਚਾਹੇ ਉਹ ਪੋਲੀਟੀਕਲ ਹੋਵੇ ਚਾਹੇ ਉਹ ਕਾਨੂੰਨੀ ਲੜਾਈ ਹੋਵੇ, ਉਹ ਆਪਣੀ ਹਮੇਸ਼ਾ ਕੋਸ਼ਿਸ਼ ਆ ਜਿਹੜੀ ਕਰਦੇ ਆ। ਜਿਵੇਂ ਮੈਂ ਹਮੇਸ਼ਾ ਕਿਹਾ ਸੀ ਤਾਂ ਬਹੁਤ ਕੁਛ ਉਹਨਾਂ ਤੋਂ ਸਿੱਖਿਆ ਹੈ, ਉਹਨਾਂ ਨਾਲ ਦੇਖਿਆ ਹੈ। पर मैं एक गल कहना भी मेरा कोई हक नहीं बनता। सवाल कर लिया खैरा साहब तो लगे ने हर पास जा रहे हैं, कोशिश कर रहे हैं, आवाज उठा रहे हैं, जिहड़ा कि असी पार्लीमेंट दे विच हुण जदों दिन सैशन शुरू हो गया सब तो वध ये दो गल्लां ते, पहली जिहड़ी गल आ किसानां वाले मुद्दे ते, उत्थे ट्रैक्टर लैके वड़ांगे दिखावांगे उत्थे किस तरीके नाल ਵੀ ਜੋ ਕਿਸਾਨਾਂ ਨਾਲ ਇੱਥੇ ਕੀਤਾ ਜਾ ਰਿਹਾ ਨਾ, ਜਿਵੇਂ ਕਿਸਾਨ ਜਥੇਬੰਦੀਆਂ ਅੱਜ ਟਰੈਕਟਰਾਂ ਤੇ ਹਰ ਜਗ੍ਹਾ ਮਾਰਚ ਕੱਢ ਰਹੀ ਆ, ਤੇ ਉੱਥੇ ਦਿਖਾਵਾਂਗੇ ਵੀ ਲੈ ਕੇ ਉਹ ਟਰੈਕਟਰ ਵੀ ਆਹ ਕਿਸਾਨ ਦਾ ਟਰੈਕਟਰ ਆ ਗੱਡਾ, ਇਹਨੂੰ ਯਾਦ ਕਰੋ, ਇਹ ਤੁਹਾਨੂੰ ਅੰਨ ਦਿੰਦਾ ਰੋਟੀ ਦਿੰਦਾ, ਇਹਨਾਂ ਨੂੰ ਨਾ ਮਾਰੋ, ਇਹਨਾਂ ਨੂੰ ਨਾ ਖਤਮ ਕਰੋ, ਇਹ ਜਿਹੜਾ ਕਾਨੂੰਨ ਤੁਸੀਂ ਲੈ ਕੇ ਆ ਰਹੇ ਹੋ, ਜਿਹੜਾ ਤੁਸੀਂ ਅੱਜ ਤੱਕ ਜਿਹੜਾ ਧੱਕਾ ਹੈ ਜਿਹੜਾ ਉਹ ਕਰ ਰਹੇ ਹੋ, ਤੇ ਅੱਗੇ ਜਿਹੜੇ 10 ਕਾਲੇ ਕਾਨੂੰਨ ਜਿਹੜੇ ਇਹਨਾਂ ਨੇ ਬਣਾਏ ਨੇ ਇਹੋ ਜਿਹੇ, ਉਹਨਾਂ ਨੂੰ ਅਗਲੇ ਸੈਸ਼ਨ 'ਚ ਲੈ ਕੇ ਆ ਰਹੇ ਨੇ। ਚਲੋ ਉਹਦਾ ਠੋਕ ਕੇ ਉੱਥੇ ਇਹਨਾਂ ਨੂੰ ਵਿਰੋਧ ਕਰਾਂਗੇ। ਦੂਜੀ ਗੱਲ ਜਿਹੜੀ ਤੁਸੀਂ ਕਹੀ ਆ, ਪਰ ਜਥੇਦਾਰ ਸਾਹਿਬ ਦੇ ਤਾਂ ਮੈਂ ਰੋਜ਼ ਹੀ ਗੱਲ ਕਰਦਾ ਹਾਂ ਵੀ ਜਥੇਦਾਰ ਸਾਹਿਬ ਤੋਂ ਇਨਸਾਫ ਲੈਣ ਗਏ, ਇਹ ਤਾਂ ਉਹ ਜਿਨ੍ਹਾਂ ਨੇ ਸਭ ਤੋਂ ਵੱਧ ਜਿਨ੍ਹਾਂ ਦੇ ਕੇਸ ਬਣੇ ਇਹ 10 ਸਾਲ ਸੁਖਬੀਰ ਸਿੰਘ ਉਹਨਾਂ ਦੀ ਬਾਦਲ ਦੀ ਅਕਾਲੀ ਦਲ ਉਹਨਾਂ ਦੀ ਸਰਕਾਰ 'ਚ, ਇਹ ਤਾਂ ਉਹਨਾਂ ਦੀ ਜੇਬ ਦੀ ਪਰਚੀ 'ਚੋਂ ਨਿਕਲੇ ਹੋਏ ਨੇ, ਇਹ ਕੀ ਕਹਿ ਦੇਣਗੇ? ਇਹ ਉਹਨਾਂ ਨੂੰ ਨਹੀਂ ਕੁਛ ਕਹਿ ਸਕੇ, ਇਹ ਕਿੱਥੋਂ ਕਿਸੇ ਨੂੰ ਇਨਸਾਫ ਦਵਾ ਦੇਣਗੇ? ਤੇ ਇਹ ਉਹ ਲੋਕ ਨੇ, ਮੈਂ ਜਿਵੇਂ ਗੱਲ ਕਿਹਾ ਸੀ ਵੀ ਸਭ ਤੋਂ ਵੱਧ ਸਾਡੀਆਂ ਮਹਾਰਾਜ ਦੀਆਂ ਬੀੜ ਸਾਹਿਬ ਜਿਹੜੀਆਂ ਕਿ ਆਪ ਦੱਸਦੇ ਨੇ 200 ਤੋਂ ਉੱਤੇ ਨੰਬਰ ਆ, ਇਹ ਜਥੇਦਾਰ ਤੇ ਇਹਨਾਂ ਦੀ ਕਮੇਟੀ ਵੇਲੇ ਉਹ ਜਿਹਨਾਂ 'ਚ ਪਤਾ ਨਹੀਂ ਲੱਗ ਰਿਹਾ, ਸ਼ਬਦ ਨਹੀਂ ਗੇ ਕੋਈ, ਤੇ ਇਹ ਕਿਸੇ ਨੂੰ ਕੀ ਦਵਾਉਣਗੇ? ਇਹ ਤਾਂ ਆਪ ਰੈਫਰੈਂਡਮ ਵਾਲਿਆਂ ਨੂੰ ਜਿਹੜੇ ਪਰਚੇ ਕਿਹਨਾਂ ਤੇ, ਜਿਹਨਾਂ ਤੇ ਕੇਸ ਪਏ ਨੇ, ਤੇ ਇਹਨਾਂ ਕਰਕੇ ਤਾਂ ਪਏ ਨੇ, ਇਹਨਾਂ ਨੇ ਤਾਂ ਅੱਗ ਲਾਈ ਆ, ਇਹਨਾਂ ਨੇ ਤਾਂ ਖਾਲਿਸਤਾਨ 2020 ਦੀ ਗੱਲ ਕਹੀ ਆ, ਇਹ ਜਿਹੜੇ ਪਰਚੇ ਕੇਸ ਨੇ ਨੌਜਵਾਨ, ਇਹਨਾਂ ਕਰਕੇ ਤਾਂ ਕਿਤੇ ਨੇ ਕਿਸੇ ਨੇ ਕੁਛ ਵਟਸਐਪ ਤੇ ਕਰਤਾ, ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੋਈ ਲੇਖ ਲਿਖਤਾ, ਕਿਸੇ ਨੇ ਕਿਸੇ ਨੂੰ ਕੋਈ ਮੈਸੇਜ ਕਰਤਾ, ਉਹ ਇਹ ਜਥੇਦਾਰ ਦੇ ਕਹਿਣ ਤੇ ਤਾਂ ਹੋਇਆ ਹੈ, ਇਹਨਾਂ ਤੋਂ ਆਪਾਂ ਕੀ ਆਸ ਰੱਖਦੇ ਹਾਂ? ਤੇ ਇਸ ਕਰਕੇ ਇਹ ਤਾਂ ਉਹ ਬਾਦਲ ਸਾਹਿਬ ਦੀ ਜੇਬ ਦੀ ਪਰਚੀ ਚੋਂ ਨਿਕਲੇ ਹੋਏ ਨੇ, ਉਹਨਾਂ ਦੇ ਖਿਡੌਣੇ ਨੇ, ਤੇ ਇਹਨਾਂ ਤੋਂ ਆਪਾਂ ਸਾਰਾ ਚਿਹਰਾ ਇਹਨਾਂ ਦਾ ਜਿਹੜਾ ਆਪਣੇ ਮੂਹਰੇ ਆ, ਮੈਂ ਤਾਂ ਵਾਰ ਵਾਰ ਇਹ ਕਹਿੰਦਾ ਵੀ ਇਹ ਜੇ ਜਥੇਦਾਰੀ ਹੈ ਇਹਨਾਂ 'ਚ, ਤੇ ਇਹ ਕਿਉਂ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਤੇ ਬਾਦਲ ਸਾਹਿਬ ਨੂੰ ਪੁੱਛਦੇ ਵੀ ਦੱਸੋ ਜਿਹੜੀ ਆ ਗੱਲ ਭਾਈ ਜਿਹੜੀ ਡੇਰੇ ਵਾਲੇ ਕਹਿ ਰਹੇ ਆ ਇਹ 'ਚ ਕੀ ਸੱਚਾਈ ਆ, ਕਿਉਂ ਤੁਸੀਂ ਮਾਫ਼ੀਨਾਮਾ ਹੈ ਜਿਹੜਾ ਉਹ ਕਿਉਂ ਤੁਸੀਂ ਉਹਨਾਂ ਨੂੰ ਦਿੱਤਾ, ਡੇਰੇ ਦੇ ਜਿਹੜਾ ਚਲਾਉਣ ਵਾਲਾ ਏ ਰਾਮ ਰਹੀਮ ਨੂੰ, ਉਹਨਾਂ ਨੂੰ ਕਿਉਂ ਮਾਫ਼ੀਨਾਮਾ ਦਿੱਤਾ ਅਕਾਲ ਤਖ਼ਤ ਸਾਹਿਬ ਦੇ ਜਥੇ, ਉਹਨਾਂ ਨੂੰ ਬੁਲਾਓ ਜਿਹੜਾ ਉਸ ਵੇਲੇ ਜਥੇਦਾਰ ਸੀ, ਉਹਨਾਂ ਨੂੰ ਬੁਲਾ ਕੇ ਇੱਥੇ ਸਜ਼ਾ ਦੇਣ ਦੀ ਗੱਲ ਕਰੋ, ਤਾਂ ਤੁਹਾਨੂੰ ਮੰਨੀਏ, ਬਾਦਲ ਪਰਿਵਾਰ ਨੂੰ ਪੁੱਛੋ ਵੀ ਭਾਈ ਆ ਕੇ ਇੱਥੇ ਆਪਣੀ ਸਪਸ਼ਟੀਕਰਨ ਦਿਓ ਆ ਕੇ ਵੀ ਕਿਉਂ ਇਹ ਕੰਮ ਜਿਹੜਾ ਏ, ਇੱਕ ਧਾਰਮਿਕ ਪਾਰਟੀ, ਇੱਕ ਪੰਜਾਬ ਦੀ ਪਾਰਟੀ ਆ ਜਿਹੜੀ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਹੈ ਜੋ SGPC ਤੇ ਉਹ ਕਾਬਜ਼ ਨੇ, ਉਹ ਤੇ ਇਹਨੂੰ ਤਾਂ ਪੁੱਛ ਨਹੀਂ ਸਕਦੇ, ਇਹ ਨੌਜਵਾਨਾਂ ਨੂੰ ਤਾਂ ਇਹਨਾਂ ਨੇ ਆਪ ਫਸਾਇਆ, ਇਹ ਫਸਾਉਣ ਵਾਲੇ ਇਹ ਨੇ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਸਭ ਤੋਂ ਵੱਧ। ਤਾਂ ਜੇ ਮੇਰਾ ਬਸ ਚੱਲੇ ਨਾ ਤਾਂ ਮੈਂ ਸਭ ਤੋਂ ਪਹਿਲਾਂ ਇਹ ਕਾਨੂੰਨ ਆ ਜਿਹੜਾ ਇਹਨਾਂ ਤੇ ਲਾਗੂ ਹੋਵੇ, ਪਰ ਕਈ ਵਾਰ ਜਿਹੜੀਆਂ ਇਹ ਵੱਡੀਆਂ ਵੱਡੀਆਂ ਜਿਹੜੇ ਅਹੁਦੇ ਨੇ, ਕਿਉਂਕਿ ਅਕਾਲ ਤਖ਼ਤ ਸਾਹਿਬ ਉਹਦੇ ਨਾਲ ਉਹ ਗੱਲ ਨੂੰ ਜੋੜ ਦਿੱਤਾ ਜਾਂਦਾ ਹੈ, ਫਿਰ ਉਸ ਗੱਲ ਨੂੰ ਸੈਂਟੀਮੈਂਟਸ ਨੇ ਜਿਹੜੇ ਮਿਨੋਰਿਟੀ ਨਾਲ ਲਏ ਜਾਂਦੇ ਆ, ਤੇ ਇਸ ਕਰਕੇ ਧੱਕਾ ਹੋ ਰਿਹਾ। ਜੜ ਤਾਂ ਇਹ ਨੇ ਇਹ ਸਾਰੇ ਪਰਚੇ ਦਵਾਉਣਾ, ਇਹਨਾਂ ਕੋਲ ਜਾ ਕੇ ਤਾਂ ਮੈਨੂੰ ਨਹੀਂ ਸਮਝਦਾ ਕੋਈ ਇਸ ਗੱਲ ਦਾ ਮਕਸਦ, ਇਸ ਗੱਲ ਦਾ ਕੋਈ ਹੱਲ ਹੋਣਾ, ਕਿਉਂਕਿ ਇਹ ਕੇਸਾਂ ਦੇ ਜਨਮਦਾਤਾ ਇਹ ਨੇ, ਕੇਸ ਪਵਾਉਣ ਵਾਲੇ ਇਹ ਨੇ, ਅੱਗ ਲਾਉਣ ਵਾਲੇ ਇਹ ਨੇ।
ब्यूरो रिपोर्ट दैनिक सवेरा टीवी। ऑल वर्ल्ड ओपन चैलेंज 17 टाइम गोल्ड मेडलिस्ट मियां रफीक मोहम्मद पंडित मौलवी बेगम तांत्रिक इन चोरा ठगा तो सावधान स्पेशलिस्ट वशीकरण सट्टा नंबर लव मैरिज पति पत्नी च अनबन विदेश च पक्का होना कारोबार दा ना चलना सिर्फ 31 घंटिया विच समाधान फ्री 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 मियां रफीक मोहम्मद मोबाइल 84374 94647 84374 94648।